क्यों नहीं सरकार इक्को वारी वाधू नोट छाप के सारे लोगों ਨੂੰ ਅਮੀਰ ਕਰ ਦਿੰਦੀ। क्यों नहीं लोगों के सुत्तिया होया ही उन्होंने खात्यां दे विच करोड़ां रुपया जमा करवा के वंड दिता जाता तां जो सारे लोग अमीर हो जाण। ये गल हर कोई कहता है, ये गल नरेगा दे विच काम करन वाला मजदूर भी कहता है, ये गल दिहाड़ी करन वाला आम इंसान भी कहता है, खेती दे कर्जे दा भार चल रहा किसान भी कहता है, ते छोटा दुकानदार या फाइनांस कंपनियां दे लोन दे सिस्टम दे विच हर महीने किश्तां भर रहीआं औरतां दे वल्लों अक्सर ही तुसीं ये गल सुनी होवेगी कि सरकार जेकर चाहे तां ਉਹ ਇੰਨਾ ਵਾਧੂ ਨੋਟ है ਜਿਹੜਾ ਛਾਪ ਦੇਵੇ ਤੇ ਉਸ ਨੂੰ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਦੇ ਵਿੱਚ ਵੰਡ ਦੇਵੇ ਤੇ ਸਾਰੇ ਲੋਕ ਨੇ ਜਿਹੜੇ ਅਮੀਰ ਹੋ ਜਾਣ, ਪੂਰੇ ਦੇਸ਼ ਦੀ ਗਰੀਬੀ ਹੈ ਜਿਹੜੀ ਉਹ ਖਤਮ ਹੋ ਜਾਵੇ। ਕੀ ਇਹ ਹੋ ਸਕਦਾ ਹੈ? ਕੀ ਇਹ ਸੰਭਵ ਹੈ? आओ जानते हैं इस वीडियो च। दोस्तों बहुत बहुत स्वागत, तुसीं वेख रहे हो धरत पंजाबी। मैं हाँ तुहाडे नाल वरिंदर सिंह। बहुत सारे लोगों के कोलों असीं अक्सर ही ये गल सुनते हाँ जदों लोग इकट्ठे बैठ के सत्थां दे विच या इकट्ठां दे विच ये गल करते हैं कि जेकर सरकार चाहे तो इस तरीके दे नाल वाधू नोट छाप सकती है क्योंकि उसके कोल नोट छापन वाली सारी मशीनरी अपनी है। RBI के अंडर ये सारा कुछ किया जाता है। तो जेकर सरकार चाहे ਤਾਂ ਉਹ ਵਾਧੂ ਨੋਟ ਛਾਪ ਕੇ ਸਾਰੇ ਲੋਕਾਂ ਨੂੰ ਅਮੀਰ ਕਰ ਸਕਦੀ ਹੈ, ਦੇਸ਼ ਦੇ ਹਰ ਵਿਅਕਤੀ ਦੀ ਗਰੀਬੀ ਹੈ ਜਿਹੜੀ ਉਹ ਦੂਰ ਕਰ ਸਕਦੀ ਹੈ। ਪਰ ਇਹ ਵੱਡਾ ਸਵਾਲ ਹੈ ਕਿ ਕੀ ਇਸ ਤਰੀਕੇ ਦੇ ਨਾਲ ਕੀਤਾ ਜਾ ਸਕਦਾ ਹੈ, ਕੀ ਇਹ ਪੋਸੀਬਲ ਹੈ ਤੇ ਹਿਸਟਰੀ ਦੇ ਵਿੱਚ ਕਿਸੇ ਦੇਸ਼ ਨੇ ਇਸ ਤਰੀਕੇ ਦਾ ਕੀਤਾ ਹੈ? ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਖਾਸ ਜਾਣਕਾਰੀ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। तो दोस्तों इस वीडियो ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ। ਜੇਕਰ ਜਾਣਕਾਰੀ ਤੁਹਾਨੂੰ ਪਸੰਦ ਆਵੇ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਸਭ ਤੋਂ ਪਹਿਲਾਂ ਅਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਕਨੋਮਿਕਸ ਦਾ ਜਿਹੜਾ ਫਾਰਮੂਲਾ ਹੈ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਹੈ। ਤਾਂ ਇਕਨੋਮਿਕਸ ਦਾ ਜਿਹੜਾ ਫਾਰਮੂਲਾ ਹੈ ਉਹ ਡਿਮਾਂਡ ਐਂਡ ਸਪਲਾਈ ਦੇ ਉੱਤੇ ਕੰਮ ਕਰਦਾ ਹੈ, ਤੁਸੀਂ ਸਾਰੇ ਜਾਣਦੇ ਹੋ। ਤਾਂ ਸਭ ਤੋਂ ਪਹਿਲਾ ਅਸੂਲ ਇਸ ਦਾ ਇਹੀ ਹੈ ਕਿ ਜੇਕਰ ਮੰਗ ਵੱਧਦੀ ਹੈ ਤਾਂ ਚੀਜ਼ ਦਾ ਰੇਟ ਵੱਧ ਜਾਂਦਾ ਹੈ, ਜੇਕਰ ਮੰਗ ਘਟਦੀ ਹੈ ਤਾਂ ਕਿਸੇ ਵੀ ਪ੍ਰੋਡਕਟ ਦਾ ਰੇਟ ਹੈ ਜਿਹੜਾ ਭਾਅ ਹੈ ਉਹ ਵੀ ਉਸ ਦੇ ਨਾਲ ਹੀ ਘਟ ਜਾਂਦਾ ਹੈ। ਤਾਂ ਇਸ ਚੀਜ਼ ਨੂੰ ਸਮਝਣ ਦੇ ਲਈ ਇੱਕ ਐਗਜ਼ਾਮਪਲ ਸਭ ਤੋਂ ਪਹਿਲਾਂ ਆਪਾਂ ਲੈਂਦੇ ਹਾਂ। ਮੰਨ ਲਓ ਤੁਹਾਡੇ ਕੋਲ ਇੱਕ ਸਾਈਕਲ ਹੈ, ਤੁਸੀਂ ਉਸ ਸਾਈਕਲ ਨੂੰ ਵੇਚਣਾ ਚਾਹੁੰਦੇ ਹੋ ਤਾਂ ਉਸ ਦੀ ਕੀਮਤ ਦਾ ਜਿਹੜਾ ਅੰਦਾਜ਼ਾ ਹੈ ਮੋਟਾ ਜਿਹਾ ਉਹ ਤੁਸੀਂ ਇਸ ਹਿਸਾਬ ਦੇ ਨਾਲ ਲਾਓਗੇ ਕਿ ਸਾਈਕਲ ਤੁਸੀਂ ਕਿੰਨੇ ਦਾ ਨਵਾਂ ਲਿਆ ਸੀ, ਉਸ ਤੋਂ ਬਾਅਦ ਕਿੰਨੇ ਦੇਰ ਹੈ, ਕਿੰਨੇ ਸਾਲ ਉਸ ਨੂੰ ਚਲਾਇਆ ਤੇ ਹੁਣ ਉਸ ਦਾ ਮੁੱਲ ਹੈ ਜਿਹੜਾ ਉਹ ਕਿੰਨਾ ਕੁ ਬਣੇਗਾ। ਇਸ ਹਿਸਾਬ ਦੇ ਨਾਲ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਲਾਉਂਦੇ ਹੋ ਕਿ ਜਿਹੜੀ ਚੀਜ਼ ਤੁਸੀਂ ਵੇਚਣ ਲੱਗੇ ਹੋ ਉਸ ਦਾ ਭਾਅ ਹੈ ਜਿਹੜਾ ਉਹ ਕਿੰਨਾ ਰਹੇਗਾ। ਪਰ ਇਸ ਤੋਂ ਵੀ ਜ਼ਰੂਰੀ ਇਹ ਹੈ ਕਿ ਡਿਮਾਂਡ ਐਂਡ ਸਪਲਾਈ ਇੱਥੇ ਕੰਮ ਕਰਦੀ ਹੈ। ਮੰਨ ਲਓ ਤੁਹਾਡੇ ਉਸੇ ਸਾਈਕਲ ਨੂੰ ਲੈਣ ਵਾਲੇ 1000 ਲੋਕ ਤੁਹਾਡੇ ਦਰਵਾਜ਼ੇ ਦੇ ਉੱਤੇ ਖੜੇ ਨੇ ਤਾਂ ਫਿਰ ਤੁਸੀਂ ਕੀ ਕਰੋਗੇ? ਤੁਹਾਡੇ ਵੱਲੋਂ ਉਹੀ ਕੀਤਾ ਜਾਵੇਗਾ ਜੋ ਇਸ ਫਾਰਮੂਲੇ ਦੇ ਅੰਡਰ ਕੀਤਾ ਜਾਂਦਾ ਹੈ। ਤੁਸੀਂ ਆਪਣੀ ਚੀਜ਼ ਦਾ ਰੇਟ ਹੈ ਜਿਹੜਾ ਉਹ ਵਧਾ ਦਿਓਗੇ। ਤੁਸੀਂ ਆਪਣੀ ਚੀਜ਼ ਦਾ ਰੇਟ ਉਨੀ ਦੇਰ ਤੱਕ ਵਧਾਉਂਦੇ ਰਹੋਗੇ ਜਿੰਨੀ ਦੇਰ ਤੱਕ ਤੁਹਾਡੇ ਦਰਵਾਜ਼ੇ ਦੇ ਉੱਤੇ ਉਸ ਚੀਜ਼ ਨੂੰ ਲੈਣ ਦੇ ਲਈ ਭੀੜ ਹੈ ਜਿਹੜੀ ਜਮ੍ਹਾਂ ਰਹਿੰਦੀ ਹੈ। ਤਾਂ ਇੱਥੇ ਹੀ ਇਹ ਗੱਲ ਸਮਝਣ ਵਾਲੀ ਹੈ ਕਿ ਜਦੋਂ ਉਸ ਦੀ ਡਿਮਾਂਡ ਵੱਧਦੀ ਹੈ ਤਾਂ ਉਸ ਦਾ ਰੇਟ ਹੈ ਜਿਹੜਾ ਆਪਣੇ ਆਪ ਵਧਣਾ ਸ਼ੁਰੂ ਹੋ ਜਾਂਦਾ ਹੈ ਤੇ ਤੁਸੀਂ ਆਪਣੇ ਸਾਈਕਲ ਦਾ ਰੇਟ ਉਸ ਹਿਸਾਬ ਦੇ ਨਾਲ ਵਧਾਉਂਦੇ ਰਹੋਗੇ ਜਦੋਂ ਤੱਕ ਤੁਹਾਨੂੰ ਪਤਾ ਹੈ ਕਿ ਇਸ ਨੂੰ ਲੈਣ ਵਾਲਿਆਂ ਦੀ ਗਿਣਤੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ। ਜਦੋਂ ਗਿਣਤੀ ਘਟਣੀ ਸ਼ੁਰੂ ਹੋ ਜਾਵੇਗੀ ਤਾਂ ਤੁਹਾਨੂੰ ਲੱਗੇਗਾ ਕਿ ਹੁਣ ਇਸ ਦਾ ਕੋਈ ਖਰੀਦਦਾਰ ਬਾਕੀ ਨਹੀਂ ਹੈ, ਫਿਰ ਉਸ ਸਥਿਤੀ ਦੇ ਵਿੱਚ ਉਸ ਦਾ ਰੇਟ ਹੈ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਵੇਗਾ ਤੇ ਤੁਸੀਂ ਵੀ ਉਸ ਨੂੰ ਵੇਚਣ ਦੀ ਸੋਚੋਗੇ ਕਿ ਜਿੰਨੇ ਰੇਟ ਤੇ ਹੁਣ ਵਿਕਦਾ ਹੈ ਇਸ ਨੂੰ ਵੇਚ ਦਿੱਤਾ ਜਾਵੇ। ਤਾਂ ਦੋਸਤੋ ਇਹੀ ਡਿਮਾਂਡ ਐਂਡ ਸਪਲਾਈ ਦਾ ਫਾਰਮੂਲਾ ਹੈ ਜਿਹੜਾ ਇੱਥੇ ਕੰਮ ਕਰਦਾ ਹੈ। ਤਾਂ ਹੁਣ ਅਸੀਂ ਉਸ ਸਵਾਲ ਦਾ ਜਵਾਬ ਵੇਖਦੇ ਹਾਂ ਕਿ ਕੀ ਹੋਵੇਗਾ, ਕਿਉਂਕਿ ਬਹੁਤ ਸਾਰੇ ਲੋਕ ਸੋਚਦੇ ਨੇ ਕਿ ਕਿਉਂ ਨਾ ਉਹਨਾਂ ਦੇ ਸੁੱਤੇ ਪਿਆਂ ਹੀ ਸਰਕਾਰ ਉਹਨਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਈਆ ਪਾ ਕੇ ਤੇ ਛਾਪ ਕੇ ਵਾਧੂ ਨੋਟ ਉਹਨਾਂ ਦੇ ਵਿੱਚ ਵੰਡ ਦੇਵੇ ਤੇ ਉਹਨਾਂ ਨੂੰ ਅਮੀਰ ਕਰ ਦੇਵੇ। ਪਰ ਇਸ ਤਰੀਕੇ ਦੇ ਨਾਲ ਕੀ ਹੋਵੇਗਾ? ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਸ ਤਰੀਕੇ ਦੇ ਨਾਲ ਮਹਿੰਗਾਈ ਹੈ ਜਿਹੜੀ ਜਿਸ ਨੂੰ ਇਨਫਲੇਸ਼ਨ ਕਿਹਾ ਜਾਂਦਾ ਇਕਨੋਮਿਕਸ ਦੇ ਵਿੱਚ ਉਹ ਵੱਧ ਜਾਵੇਗੀ। ਤਾਂ ਮਹਿੰਗਾਈ ਕਿਵੇਂ ਵਧੇਗੀ? ਹੁਣ ਤੁਸੀਂ ਸੋਚਦੇ ਹੋਵੋਗੇ ਕਿ ਜੇਕਰ ਲੋਕਾਂ ਦੇ ਕੋਲ ਪੈਸਾ ਆਉਂਦਾ ਹੈ ਤਾਂ ਇਸ ਦਾ ਮਹਿੰਗਾਈ ਦੇ ਨਾਲ ਕੀ ਸੰਬੰਧ ਹੈ? ਉਹ ਬਾਜ਼ਾਰ ਵਿੱਚ ਕਿਉਂ ਜਾਣਗੇ? ਵਾਧੂ ਚੀਜ਼ਾਂ ਕਿਉਂ ਖਰੀਦਣਗੇ?
ਤਾਂ ਇੱਥੇ ਇਹ ਸਮਝਣ ਦੀ ਜ਼ਰੂਰਤ ਹੈ ਸਾਨੂੰ ਕਿ ਜਿਵੇਂ ਤੁਸੀਂ ਆਪਣੇ ਸਾਈਕਲ ਦਾ ਰੇਟ ਹੈ ਜਿਹੜਾ ਉਸ ਹਿਸਾਬ ਦੇ ਨਾਲ ਲਾਇਆ ਸੀ ਕਿ ਜਿੰਨੇ ਲੋਕ ਵੱਧ ਗਿਣਤੀ ਦੇ ਵਿੱਚ ਉਸ ਦੀ ਡਿਮਾਂਡ ਕਰ ਰਹੇ ਸਨ, ਉਸ ਨੂੰ ਲੈਣਾ ਚਾਹ ਰਹੇ ਸਨ, ਤਾਂ ਉਸੇ ਤਰੀਕੇ ਦੇ ਨਾਲ ਹੀ ਇੱਥੇ ਉਹ ਫਾਰਮੂਲਾ ਹੈ ਜਿਹੜਾ ਕੰਮ ਕਰਦਾ ਹੈ। ਮੰਨ ਲਓ ਹੁਣ ਲੋਕਾਂ ਦੇ ਖਾਤਿਆਂ ਦੇ ਵਿੱਚ ਕਰੋੜਾਂ ਰੁਪਇਆ ਆ ਜਾਂਦਾ ਹੈ, ਤਾਂ ਸਭ ਤੋਂ ਪਹਿਲਾਂ ਉਹ ਕੀ ਕਰਨਗੇ? ਉਹ ਬਾਜ਼ਾਰ ਵੱਲ ਭੱਜਣਗੇ, ਚੀਜ਼ਾਂ ਖਰੀਦਣਗੇ। ਬਹੁਤ ਸਾਰੇ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਖਾਹਿਸ਼ਾਂ ਨੇ, ਉਹ ਆਪਣੀਆਂ ਪੂਰੀਆਂ ਕਰਨੀਆਂ ਚਾਹਣਗੇ। ਕੋਈ ਗੱਡੀ ਖਰੀਦੇਗਾ, ਕੋਈ ਕਾਰ ਖਰੀਦੇਗਾ, ਕੋਈ ਬਾਜ਼ਾਰ ਦੇ ਵਿੱਚੋਂ ਹੋਰ ਦੂਜੇ ਇਲੈਕਟ੍ਰੋਨਿਕ ਅਪਲਾਈਐਂਸਸ ਨੇ ਜਿਹੜੇ ਉਹਨਾਂ ਨੂੰ ਖਰੀਦੇਗਾ। ਪਰ ਇੱਥੇ ਇਹ ਸਮਝਣ ਦੀ ਜ਼ਰੂਰਤ ਹੈ ਕਿ ਜਦੋਂ ਇੰਨੇ ਜ਼ਿਆਦਾ ਲੋਕ ਇੱਕੋ ਦਮ ਖਰੀਦਣ ਵਾਸਤੇ ਚਲੇ ਜਾਣਗੇ ਤਾਂ ਕੰਪਨੀਆਂ ਦੇ ਵੱਲੋਂ ਵੀ ਤੁਹਾਡੇ ਸਾਈਕਲ ਦੇ ਰੇਟ ਦੇ ਵਾਂਗੂ ਉਹਨਾਂ ਚੀਜ਼ਾਂ ਦਾ ਰੇਟ ਹੈ ਜਿਹੜਾ ਵਧਾ ਦਿੱਤਾ ਜਾਵੇਗਾ, ਤੇ ਉਹ ਰੇਟ ਉਨੀ ਦੇਰ ਤੱਕ ਵਧਦਾ ਰਹੇਗਾ ਜਿੰਨੀ ਦੇਰ ਤੱਕ ਉਹਨਾਂ ਚੀਜ਼ਾਂ ਨੂੰ ਖਰੀਦਣ ਦੇ ਲਈ ਲੋਕਾਂ ਦੀ ਭੀੜ ਹੈ ਜਿਹੜੀ ਉਹ ਜ਼ਿਆਦਾ ਜਮ੍ਹਾਂ ਹੁੰਦੀ ਜਾਂਦੀ ਹੈ। ਤਾਂ ਇੱਥੇ ਇਹ ਸੋਚਣ ਦੀ ਜ਼ਰੂਰਤ ਹੈ, ਕਿਉਂਕਿ ਲੋਕਾਂ ਦੇ ਕੋਲ ਵਾਧੂ ਪੈਸਾ ਆਉਣ ਦੇ ਨਾਲ ਉਹਨਾਂ ਦੀ ਪਰਚੇਸਿੰਗ ਪਾਵਰ ਹੈ ਜਿਹੜੀ ਖਰੀਦਣ ਦੀ ਸਮਰੱਥਾ ਸ਼ਕਤੀ ਹੈ ਉਹ ਜ਼ਿਆਦਾ ਵੱਧ ਜਾਂਦੀ ਹੈ। ਹਰ ਕੋਈ ਆ ਬਾਜ਼ਾਰ ਵੱਲ ਭੱਜੇਗਾ, ਹਰ ਕੋਈ ਚੀਜ਼ਾਂ ਖਰੀਦਣ ਜਾਵੇਗਾ, ਤਾਂ ਇਸ ਦੇ ਨਾਲ ਕੀ ਹੋਵੇਗਾ ਕਿ ਉਹਨਾਂ ਸਾਰੀਆਂ ਚੀਜ਼ਾਂ ਦਾ ਰੇਟ ਹੈ ਜਿਹੜਾ ਉਹ ਕੰਪਨੀਆਂ ਦੇ ਵੱਲੋਂ ਜਾਂ ਉਹਨਾਂ ਕੰਪਨੀਆਂ ਦੇ ਮਾਲਕਾਂ ਦੇ ਵੱਲੋਂ ਵਧਾ ਦਿੱਤਾ ਜਾਵੇਗਾ। ਤਾਂ ਇਸ ਸੂਰਤ ਦੇ ਵਿੱਚ ਹੋਵੇਗਾ ਕਿ ਮਹਿੰਗਾਈ ਬਹੁਤ ਜ਼ਿਆਦਾ ਵੱਧ ਜਾਵੇਗੀ। ਜਦੋਂ ਮਹਿੰਗਾਈ ਵਧੇਗੀ ਤੁਹਾਡੇ ਕੋਲ ਪੈਸਾ ਤਾਂ ਵਾਧੂ ਗਿਣਤੀ ਦੇ ਵਿੱਚ ਹੋਵੇਗਾ, ਪਰ ਉਸ ਪੈਸੇ ਦੀ ਜਿਹੜੀ ਵੈਲਿਊ ਹੈ ਉਹ ਘਟ ਜਾਵੇਗੀ। ਭਾਵ ਕਿ ਤੁਹਾਡੇ ਕੋਲ ਹੁਣ ਲੱਖਾਂ ਕਰੋੜਾਂ ਰੁਪਇਆ ਹੋਵੇਗਾ, ਪਰ ਉਸ ਦੀ ਜਿਹੜੀ ਵੈਲਿਊ ਹੈ ਉਹ ਹਜ਼ਾਰਾਂ ਦੇ ਮੁਕਾਬਲੇ ਰਹਿ ਜਾਵੇਗੀ। ਇਸੇ ਤਰੀਕੇ ਦਾ ਹੀ ਇੱਕ ਤੁਹਾਨੂੰ ਐਗਜ਼ਾਮਪਲ ਦਿੰਨੇ ਆ ਕਿ 2008 ਦੇ ਵਿੱਚ ਜ਼ਿੰਬਾਬਵੇ ਨੇ ਹੈ ਜਿਹੜਾ ਪੰਗਾ ਲੈ ਕੇ ਵਿਖਿਆ ਸੀ। ਜ਼ਿੰਬਾਬਵੇ ਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਗਰੀਬ ਮਜ਼ਦੂਰ ਤੇ ਹਰ ਤਰ੍ਹਾਂ ਦੇ ਸਤਾਏ ਹੋਏ ਗਰੀਬੀ ਦੇ ਵਿੱਚ ਨਪੀੜੇ ਹੋਏ ਵਰਗ ਨੂੰ ਹੈ ਜਿਹੜਾ ਰਾਤੋਂ ਰਾਤ ਅਮੀਰ ਕਰ ਦੇਵਾਂ। ਤਾਂ ਉਹਨਾਂ ਨੇ ਵਾਧੂ ਕਰੰਸੀ ਛਾਪਣੀ ਸ਼ੁਰੂ ਕਰ ਦਿੱਤੀ। ਤਾਂ ਜਦੋਂ ਵਾਧੂ ਕਰੰਸੀ ਛਾਪੀ ਗਈ, ਲੋਕਾਂ ਦੇ ਵਿੱਚ ਉਸ ਨੂੰ ਸਰਕੂਲੇਟ ਕੀਤਾ ਗਿਆ, ਪੈਸਾ ਜਦੋਂ ਉਹਨਾਂ ਦੇ ਹੱਥਾਂ ਦੇ ਵਿੱਚ ਆਇਆ ਤਾਂ ਲੋਕ ਇੱਕਦਮ ਬਾਜ਼ਾਰ ਵੱਲ ਭੱਜੇ ਚੀਜ਼ਾਂ ਖਰੀਦਣ ਦੇ ਲਈ। ਤਾਂ ਉਸ ਹਾਲ ਦੇ ਵਿੱਚ ਮਹਿੰਗਾਈ ਜ਼ਿਆਦਾ ਵੱਧ ਗਈ, ਹਰ ਚੀਜ਼ ਦਾ ਭਾਅ ਹੈ ਜਿਹੜਾ ਉਹ ਅੰਬਰਾਂ ਨੂੰ ਛੂਹਣ ਲੱਗਾ, ਤੇ ਇੱਥੋਂ ਤੱਕ ਵੇਖਿਆ ਗਿਆ ਕਿ ਜ਼ਿੰਬਾਬਵੇ ਦੇ ਬਾਜ਼ਾਰਾਂ ਦੇ ਵਿੱਚ ਬੱਚੇ ਲੱਖਾਂ ਰੁਪਈਆ ਲੈ ਕੇ ਟੌਫੀਆਂ ਖਰੀਦਣ ਜਾਂਦੇ ਸਨ। ਤਾਂ ਪੈਸੇ ਦੀ ਗਿਣਤੀ ਵੱਧ ਗਈ, ਪਰ ਪੈਸੇ ਦੀ ਵੈਲਿਊ ਹੈ ਜਿਹੜੀ ਉਹ ਬਿਲਕੁਲ ਹੇਠਾਂ ਆ ਗਈ। ਤਾਂ ਉਹਨਾਂ ਦਾ ਜਿਹੜਾ ਲੱਖਾਂ ਕਰੋੜਾਂ ਰੁਪਈਆ ਸੀ ਉਹ 10 ਰੁਪਏ ਦੇ ਮੁਕਾਬਲੇ ਹੀ ਕੰਮ ਕਰ ਰਿਹਾ ਸੀ, ਕਿਉਂਕਿ ਇੱਕ ਬ੍ਰੈਡ ਖਰੀਦਣ ਵਾਸਤੇ ਵੀ ਉੱਥੋਂ ਦੇ ਲੋਕਾਂ ਨੂੰ ਕਰੋੜਾਂ ਰੁਪਈਆ ਜਿਹੜਾ ਖਰਚ ਕਰਨਾ ਪੈ ਰਿਹਾ ਸੀ। ਤਾਂ ਇਸ ਸੂਰਤ ਹਾਲ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਜਦੋਂ ਉਹਨਾਂ ਦੇ ਕੋਲ ਪੈਸਾ ਆਉਂਦਾ ਤਾਂ ਉਹ ਨਵੀਆਂ ਚੀਜ਼ਾਂ ਖਰੀਦਣ ਵਾਲੇ ਪਾਸੇ ਵੱਲ ਜਾਂਦੇ ਨੇ, ਉਹਨਾਂ ਦੀ ਪਰਚੇਸਿੰਗ ਪਾਵਰ ਹੈ ਜਿਹੜੀ ਵੱਧ ਜਾਂਦੀ ਹੈ। ਤੇ ਜਦੋਂ ਬਹੁਤ ਜ਼ਿਆਦਾ ਲੋਕ ਇੱਕੋ ਵੇਲੇ ਬਾਜ਼ਾਰ ਦੇ ਵੱਲ ਇੰਨੀਆਂ ਸਾਰੀਆਂ ਚੀਜ਼ਾਂ ਖਰੀਦਣ ਦੇ ਲਈ ਜਾਣਗੇ ਤਾਂ ਜ਼ਾਹਿਰ ਜੀ ਗੱਲ ਹੈ ਕਿ ਜਿਵੇਂ ਤੁਹਾਨੂੰ ਉਦਾਹਰਨ ਦਿੱਤੀ ਸੀ ਕਿ ਤੁਸੀਂ ਆਪਣਾ ਪੁਰਾਣਾ ਸਾਈਕਲ ਜੇਕਰ ਵੇਚੋਗੇ ਤਾਂ ਉਸ ਦਾ ਰੇਟ ਹੈ ਕਿਵੇਂ ਤੈਅ ਕਰੋਗੇ, ਤਾਂ ਉਸੇ ਤਰੀਕੇ ਦੇ ਨਾਲ ਹੀ ਇਹ ਕੰਪਨੀਆਂ ਆਪਣੇ ਚੀਜ਼ ਦਾ ਰੇਟ ਹੈ ਜਿਹੜਾ ਉਸ ਨੂੰ ਬਹੁਤ ਜ਼ਿਆਦਾ ਉੱਚਾ ਕਰ ਦੇਣਗੀਆਂ, ਉਨਾ ਜ਼ਿਆਦਾ ਉੱਚਾ ਕਰ ਦੇਣਗੀਆਂ ਕਿ ਲੋਕਾਂ ਦੀ ਪਹੁੰਚ ਤੋਂ ਉਹ ਬਾਹਰ ਹੋ ਜਾਵੇਗਾ। ਤੇ ਲੋਕਾਂ ਦੇ ਕੋਲ ਪੈਸਾ ਤਾਂ ਹੋਵੇਗਾ ਪਰ ਉਸ ਪੈਸੇ ਦੀ ਵੈਲਿਊ ਹੈ ਜਿਹੜੀ ਉਹ ਬਹੁਤ ਜ਼ਿਆਦਾ ਘਟ ਜਾਵੇਗੀ। ਸੋ ਦੋਸਤੋ, ਪਹਿਲਾ ਕਾਰਨ ਤਾਂ ਇਹ ਹੈ ਕਿ ਵਾਧੂ ਨੋਟ ਨੇ ਜਿਹੜੇ ਇਸ ਤਰੀਕੇ ਦੇ ਨਾਲ ਜੇਕਰ ਛਾਪੇ ਜਾਂਦੇ ਨੇ ਤਾਂ ਬਾਜ਼ਾਰ ਦੇ ਵਿੱਚ ਮਹਿੰਗਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਵੇਗੀ, ਪੂਰੇ ਦੇਸ਼ ਦੀ ਇਕਨੋਮੀ ਹੈ ਜਿਹੜੀ ਉਹ ਹਿੱਲ ਸਕਦੀ ਹੈ। ਦੂਜਾ ਰੀਜ਼ਨ ਹੈ ਜਿਹੜਾ ਜਿਸ ਕਰਕੇ ਵਾਧੂ ਨੋਟ ਛਾਪੇ ਨਹੀਂ ਜਾ ਸਕਦੇ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਦੇਸ਼ ਦੇ ਲਈ ਰਿਜ਼ਰਵ ਬੈਂਕ ਆਫ ਇੰਡੀਆ ਦੇ ਵੱਲੋਂ ਨੋਟ ਛਾਪੇ ਜਾਂਦੇ ਨੇ ਤੇ ਇਹ ਕਰੰਸੀ ਹੈ ਜਿਹੜੀ ਉਸ ਤੋਂ ਬਾਅਦ ਦੇ ਵਿੱਚ ਬੈਂਕਾਂ ਦੇ ਵਿੱਚ ਪਹੁੰਚਦੀ ਹੈ, ਲੋਕਾਂ ਦੇ ਕੋਲ ਸਰਕੂਲੇਸ਼ਨ ਦੇ ਵਿੱਚ ਆਉਂਦੀ ਹੈ। ਕੋਈ ਵੀ ਦੇਸ਼ ਨੋਟ ਇਸ ਤਰੀਕੇ ਦੇ ਨਾਲ ਹੀ ਛਾਪ ਸਕਦਾ ਹੈ ਜਿਸ ਤਰੀਕੇ ਦੇ ਨਾਲ ਉਸ ਦੇਸ਼ ਦੀ ਮਿਨੀਮਮ ਰਿਜ਼ਰਵ ਸਿਸਟਮ ਪਾਲਿਸੀ ਹੈ ਜਿਹੜੀ ਉਹ ਕੰਮ ਕਰਦੀ ਹੈ। ਤਾਂ ਉਸ ਦੇਸ਼ ਦੇ ਕੋਲ ਉਨੀ ਕਰੰਸੀ ਦੇ ਬਰਾਬਰ ਰਿਜ਼ਰਵ ਵੀ ਕੁਝ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਲੱਖਾਂ ਕਰੋੜਾਂ ਨੋਟ ਹੈ ਜਿਹੜੇ ਛਾਪ ਰਹੇ ਹੋ ਤਾਂ ਉਸ ਦੇ ਮੁਕਾਬਲੇ ਤੁਹਾਡੇ ਕੋਲ ਕੁਝ ਰਿਜ਼ਰਵ ਦੇ ਵਿੱਚ ਵੀ ਹੋਣਾ ਚਾਹੀਦਾ ਜਿਸ ਦੇ ਬਰਾਬਰ ਤੁਸੀਂ ਉਹ ਨੋਟ ਜਿਹੜਾ ਛਾਪ ਸਕਦੇ ਹੋ। ਤਾਂ ਉਹ ਬਰਾਬਰ ਹੈ ਜਿਹੜਾ ਉਹ ਕੀ ਹੁੰਦਾ ਕਿਸੇ ਵੀ ਦੇਸ਼ ਦੇ ਕੋਲ, ਤਾਂ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਜਾਣਦੇ ਹੋਣਗੇ। ਤਾਂ ਕੋਈ ਵੀ ਦੇਸ਼ ਆਪਣੇ ਨੋਟ ਇਸ ਤਰੀਕੇ ਦੇ ਨਾਲ ਹੀ ਛਾਪ ਸਕਦਾ ਹੈ
ਜਿੰਨੀ ਕੀਮਤ ਦਾ ਉਸ ਦੇ ਕੋਲ ਸੋਨਾ 골ਡ ਜਾਂ ਫੋਰਨ ਕਰੰਸੀ ਜਿਹੜੀ ਹੈ ਮੌਜੂਦ ਹੋਵੇਗੀ। ਤਾਂ ਇਹ ਦੋਨੋਂ ਚੀਜ਼ਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਬੈਲੈਂਸ ਕਰਦੀਆਂ ਨੇ। ਦੇਸ਼ ਦੇ ਵੱਲੋਂ ਨੋਟ ਉਨੇ ਹੀ ਛਾਪੇ ਜਾ ਸਕਦੇ ਨੇ ਜਿੰਨੀ ਉਸ ਦੇ ਕੋਲ 골ਡ ਰਿਜ਼ਰਵ ਹੈ ਜਾਂ ਫੋਰਨ ਕਰੰਸੀ ਹੈ ਉਹ ਉਸ ਦੇ ਕੋਲ ਹੈ। ਇਸ ਤੋਂ ਵੱਧ ਕੋਈ ਵੀ ਦੇਸ਼ ਹੈ ਜਿਹੜਾ ਨੋਟ ਨਹੀਂ ਛਾਪ ਸਕਦਾ। ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਯਕੀਨਨ ਬਹੁਤ ਸਾਰੇ ਉਹਨਾਂ ਲੋਕਾਂ ਦਾ ਸੁਪਨਾ ਤਾਂ ਜ਼ਰੂਰ ਟੁੱਟ ਗਿਆ ਹੋਵੇਗਾ ਜਿਹੜੇ ਕਹਿੰਦੇ ਨੇ ਕਿ ਅਸੀਂ ਰਾਤ ਨੂੰ ਸੁੱਤੇ ਹੋਈਏ ਤੇ ਸਰਕਾਰ ਦੇ ਵੱਲੋਂ ਕਰੋੜਾਂ ਰੁਪਏ ਜਿਹੜਾ ਸਾਡੇ ਖਾਤਿਆਂ ਦੇ ਵਿੱਚ ਜਮ੍ਹਾਂ ਕਰਵਾ ਦਿੱਤਾ ਜਾਵੇ ਤੇ ਜਦੋਂ ਅਸੀਂ ਸਵੇਰੇ ਉੱਠੀਏ ਤੇ ਅਸੀਂ ਕਰੋੜਪਤੀ ਬਣ ਗਏ ਹੋਈਏ। ਤਾਂ ਉਹ ਲੋਕ ਤਾਂ ਜ਼ਰੂਰ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਨਿਰਾਸ਼ ਹੋਏ ਹੋਣਗੇ। ਪਰ ਦੋਸਤੋ, ਫ੍ਰੀ ਫੰਡ ਦੇ ਵਿੱਚ ਸਾਨੂੰ ਕੁਝ ਵੀ ਨਹੀਂ ਲੈਣਾ ਚਾਹੀਦਾ। ਸਾਨੂੰ ਆਪਣੀ ਮਿਹਨਤ ਦੇ ਉੱਤੇ ਯਕੀਨ ਰੱਖਣਾ ਚਾਹੀਦਾ ਹੈ। ਸਾਡੀ ਮਿਹਨਤ ਦੇ ਨਾਲ ਕਮਾਇਆ ਹੋਇਆ ਸਾਡਾ ਜਿਹੜਾ ਪੈਸਾ ਹੈ ਉਹੀ ਕਰੋੜਾਂ ਦੇ ਲੱਖਾਂ ਦੇ ਬਰਾਬਰ ਹੈ ਤੇ ਉਹੀ ਪੈਸਾ ਹੈ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਅਸਲੀ ਅਰਥਾਂ ਦੇ ਵਿੱਚ ਕੰਮ ਆਉਂਦਾ ਹੈ। ਤਾਂ ਸੁਪਨੇ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਵੱਡੇ ਪਾਲੋ। ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਤੁਸੀਂ ਅਰਬਪਤੀ ਬਣਨਾ ਚਾਹੁੰਦੇ ਹੋ, ਤੁਸੀਂ ਆਪਣੇ ਸੁਪਨਿਆਂ ਨੂੰ ਜਿੰਨਾ ਮਰਜ਼ੀ ਵੱਡਾ ਕਰਕੇ ਵੇਖ ਸਕਦੇ ਹੋ, ਪਰ ਉਹਨਾਂ ਦੇ ਲਈ ਮਿਹਨਤ ਕਰਨੀ ਪਵੇਗੀ। ਤੁਹਾਨੂੰ ਆਪਣੇ ਆਪ ਹੈ ਜਿਹੜਾ ਉਸ ਪਾਸੇ ਵੱਲ ਜਾਣਾ ਪਵੇਗਾ, ਸੰਘਰਸ਼ ਕਰਨਾ ਪਵੇਗਾ। ਉਸ ਤੋਂ ਬਾਅਦ ਹੀ ਸਫਲਤਾ ਹੈ ਜਿਹੜੀ, ਸਕਸੈਸ ਹੈ ਜਿਹੜੀ, ਉਹ ਤੁਹਾਡੇ ਕਦਮ ਚੁੰਮੇਗੀ। ਤਾਂ ਇਹ ਜ਼ਰੂਰੀ ਵੀ ਹੈ ਕਿ ਸਾਨੂੰ ਮਿਹਨਤਕਸ਼ ਹੋਣਾ ਚਾਹੀਦਾ ਹੈ। ਹੱਡ ਹਰਾਮੀ ਹੋ ਕੇ ਅਸੀਂ ਜੇਕਰ ਸਫਲਤਾ ਦੀ ਮੰਜ਼ਿਲ ਨੂੰ ਪਾ ਵੀ ਲੈਂਦੇ ਹਾਂ ਤਾਂ ਅਸੀਂ ਉਸ ਦੀ ਕਦਰ ਨਹੀਂ ਕਰ ਸਕਦੇ। ਤੇ ਸਫਲਤਾ ਦੀ ਕਦਰ ਉਦੋਂ ਹੀ ਹੁੰਦੀ ਹੈ ਜਦੋਂ ਅਸੀਂ ਮਿਹਨਤ ਕੀਤੀ ਹੋਵੇ, ਜਦੋਂ ਅਸੀਂ ਸੰਘਰਸ਼ ਕੀਤਾ ਹੋਵੇ, ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਦੇ ਨਾਲ ਟਾਕਰਾ ਕੀਤਾ ਹੋਵੇ। ਤਾਂ ਉਮੀਦ ਕਰਦੇ ਹਾਂ ਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਹੈ ਜਿਹੜੀ ਇਸ ਬਾਰੇ ਜ਼ਰੂਰ ਮਿਲੀ ਹੋਵੇਗੀ, ਕਿਉਂਕਿ ਇਹ ਆਮ ਹੀ ਗੱਲ ਲੋਕਾਂ ਦੇ ਵਿੱਚ ਕੀਤੀ ਜਾਂਦੀ ਹੈ ਕਿ ਵਾਧੂ ਪੈਸਾ ਦੇਸ਼ ਵੱਲੋਂ ਛਾਪ ਦਿੱਤਾ ਜਾਵੇ ਤੇ ਪੂਰਾ ਦੇਸ਼ ਹੈ ਜਿਹੜਾ ਕਿਉਂ ਨਾ ਇੱਕੋ ਝਟਕੇ ਦੇ ਵਿੱਚ ਅਮੀਰ ਹੋ ਜਾਵੇ। ਤਾਂ ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਫੋਲੋ ਕਰ ਲਿਓ ਤੇ ਵੱਧ ਤੋਂ ਵੱਧ ਆਪਣੇ ਹੋਰ ਦੋਸਤਾਂ ਤੱਕ ਇਸ ਜਾਣਕਾਰੀ ਨੂੰ ਸ਼ੇਅਰ ਕਰ ਦਿਓ। ਬਹੁਤ ਸ਼ੁਕਰੀਆ।